जस पंजाबी वेख रहे साडे सारे दर्शकों का बहुत बहुत स्वागत है जी। मैं हाँ कुलविंदर सिंह ते पंजाब बोलदा दे विच अज असी खरड़ मंडी दे विच पहुंचे हाँ। तो खरड़ मंडी दे विच अज असी ये जानने की कोशिश करांगे कि मौजूदा वेले जिहड़ी झोने की फसल लैके किसान मंडी दे विच पहुंच रहे ने उस फसल की खरीद किस तरीके हो रही है, कि समय के उत्ते खरीद हो रही है, कि किसान नूं अदायगी समय के उत्ते हो रही है, ते नाल दी नाल होर जो कुछ समस्यावां किसानां नूं इत्थे पेश आ रहियां ने वो जानने की कोशिश करांगे। इहनां दे विच जो इत्थे फसल दे विच नवी है, अदायगी है, तो फसल की चकाई है, कुछ खास गल्लां ने जिन्हां दे विच मुश्किलां उहनां नूं पेश आ रहियां ने। साडे नाल किसान आगू भी मौजूद ने, किसान भी मौजूद ने। साडा सब तो पहला भारतीय किसान यूनियन सिद्धूपुर दे आगू जिहड़े ने मेहर सिंह जी साडे नाल मौजूद ने। मेहर सिंह जी, सब तो पहला सानूं इह दस्सो कि मौजूदा वेले मंडी च की हालात है, फसल टाइम ते बिक रही है, खरीदी जा रही है, तो चक्की जा रही है कि नहीं? मंडी दे विच जी इक कप्पा खरड़ कल्ली दी गल ना करिए, लगभग सारे पंजाब च जिहड़ा किसान दी दुर्दशा इस साल हुई है वह मैनू लगता भी जिस दिन आप 80 तो झोना लाने इस बारी कदे भी नहीं हुई ऐसी हालत। उहदा कारण है एक भी पहली तरीक तो सरकार ने खरीद तो कह दिता भी शुरू हो गई है, पर खरीद 6 तरीक नूं शुरू हुई है। पहले 5 दिन आढ़तियां ने साथ नहीं दिता, 6 तरीक नूं खरीद शुरू हुई। उस तो बाद सैलरां ने हड़ताल करती, तो 15 सही सैलर फिरी गए हैं भी असी नहीं झोना चकना। आ तुसीं देख रहे हैं अंबार लगे पे मंडी दे, इस मंडी विच नहीं सारे पंजाब दीआं मंडियां विच है, वो जिहड़ी 15 तरीक थी खरीद हुई है मैनू नहीं लगता भी किसी मंडी विचों वो माल आ जिहड़ा चक होया होवे। वो माल उकड़े पे है, जिहड़े सरकारी शैड है वो बनाए जाने किसान वास्ते, मौसम खराब होवे किसान की फसल गिरे। पर हर सीजन दे विच खास तौर पर ऐतकी तो बहुता ज़्यादा है भी शैड है जिहड़े वो एजेंसियां दे कब्जे विच है, तो सर जिहड़ा किसान है वह सड़कां ते रुलदा फिरदा, तुसीं देख रहे हैं सड़कां दे उत्ते ढेर लगे वे। तुसीं वेख सकदे हो तस्वीरां पिछे जो इस वेले झोना रख्या होया है, 15 दिन तो भी वधेरे समा हो चुके हैं इहनूं, इह हले तक इहदी लिफ्टिंग नहीं इत्थों हो सकी है। तो उस तो बाद तुसीं देख सकते हो कि जो शैडां पईआं होईआं ने पूरी तरह दे नाल इह भर चुकीआं ने, तो बाकी जिहड़ी होर लिफ्टिंग होणी है जां समान की भराई इत्थे हो रही है वह बाहर बिल्कुल रोड दे उत्ते इस वेले जिहड़ी है कीती जा रही है। एक सानूं इह दस्सो कि एक नमी का बड़ा मसला आ रहा है, कि नमी नूं लैके किसान की काट वड्डी कट्टी जा रही है, उहदे च की समस्या? नमी का मसला यह है जी, असीं सरकार नूं बेनतियां करदे रहे भी झोना गेता लाउण दो, लेट ना कराओ। पहला तो इन्होंने 20 कहा, पर चलो चंगा एक हफ्ता घटाया, 13 तो झोना लाओ। जदों झोना लाना शुरू लेट करिया है तो झोना पकड़ना भी लेट है। फिर सरकार ने पिछले कई सालों तो पहला जिहड़ा झोना है वह 20 तो उत्ते वाउचर खरीद हुंदा सी, उस तो बाद 20 करता, उस तो बाद 18 करता, तो हुण पिछले 2-3 सालों तो 17 कर दिता। जदों झोना लेट लाना है हवा के विच नमी है जिहड़ी वह 20% है। मैं इन अफसरों इन सरकारों इन लोगों को पूछना चाहता है भी जो हवा च नहीं भी नमी है साढ़े दाने विच नमी भी, तो किस तरह घट गई? नमी 17 च आ नहीं रहा, झोना 17 के मैनू लगता भी 10% आ रहा है जिहड़ा हत्थां नाल झाड़िया जां किसी का ज़्यादा ही सुक गया, नहीं झोना जिहड़ा 90% है वह 17 नमी तो वध आ रहा है। और मंडी दे विच करोड़ों रुपए की किसान की लुट हो गई है, बिना काट लगे कोई झोना बिक नहीं रहा, नहीं बिक रहा, नहीं बिक रहा। जिहड़ी मशीनरी इत्थे वरती जाती है उहदे बारे दसो, जिहड़ी ये मशीन वरतदे आ इत्थे वो जिहदे च नमी चैक करके दसदे आ उहदे च की दिक्कत है, की तुहानूं भरोसा है उहदे ते? सानूं उहदे ते बिल्कुल भरोसा नहीं जी। जिन्नियां मंडी च मशीनां पईआं है हर मशीन आ जिहड़ी मोचर अपना दसू, एक काटती दे कढ लो वो 2 वध दसूगी, उही दूजे दे ले जाओ उत्थे 2-3 वध जांदा है, जे मार्केट कमेटी दे ले जाइए तो वह घट जाता है। फिर यदा मतलब है भी मार्केट कमेटी वाली मशीन सही है, क्योंकि उन्होंने खरीदो फरोख्त करनी नहीं हैगी, आढ़तियां ने सानू कार्ड लाना, इन्होंने अपन मशीन बिगाड़िया हुई। तो दूजा एक वो होर भी है, जे इन्ने कोई दाने वध पा दिए तो मोचर 2 डिग्री वध जाता, जो ये की करते हैं उस मशीन नू भर लेंगे, वह असूल कहना है हाथ मारो पद्धरी करो, दाने जिन सही पैण मोचर सही आऊगा, पर जदों इन्ने के दाने वध पाते उहदे ते 2 पॉइंट वध जांदा, उहदे नाल सानू बहुत ही ठगी बरी जांदी। तुहानूं लगदा भी जिहड़े किसान है उरे आउंदे है जिहड़ी अपनी फसल लाउंदे आ उहनां दी फसल चैक करदे आ मीटर दे विच, उह किसान नूं जानकारी है कि इहदा पूरी प्रक्रिया की है, किस तरीके किन्ने दाने पाउणे है, किन्ना उस उहदे विच जिहड़ा मॉइस्चर है, किस तरीके पूरी प्रक्रिया की है, किसानां नूं जानकारी है कोई? किसानां नूं 25% नूं जानकारी हैगी, 75 नूं है नहीं। आ तुहाडे आले दुआले सारे किसान झोना लैके आए हुए खड़े हैं, इन्हां नूं लै जाओ भी आह मशीन पई है तां मॉइस्चर कढ,
ਮੇਰਾ ਖਿਆਲ ਆ ਵੀ ਚੌਥਾ ਹਿੱਸਾ ਲੋਕ ਆ ਜਿਹੜੇ ਅਸੀਂ ਵਾਊਚਰ ਕੱਢਾਂਗੇ, ਬਾਕੀ ਦਾ 92 ਬੁਲਾਉਣਗੇ ਵੀ ਤੁਸੀਂ ਮੇਰਾ ਵਾਊਚਰ ਦੇਖਿਓ ਕਿੰਨਾ। ਫਿਰ ਉਹ ਜਦ ਦੂਜੇ ਨੂੰ ਬੁਲਾਉਣਾ ਉਹ ਆਪਣੀ ਮਰਜ਼ੀ ਨਾਲ ਹੀ ਦੱਸੂਗਾ। ਅਤੇ ਇਹ ਹੈਗਾ ਸਰਕਾਰ ਆ ਜਿਹੜੀ, ਸਰਕਾਰ ਨੇ ਕੋਈ ਧਿਆਨ ਹੀ ਨਹੀਂ ਹੈਗਾ। ਅੱਜ ਤਾਂ ਇਹ ਹੋ ਗਿਆ ਵੀ ਪੰਜਾਬ 'ਚ ਸਰਕਾਰ ਨਾਲ ਦੀ ਕੋਈ ਚੀਜ਼ ਹੀ ਨਹੀਂ, ਅਫਸਰਸ਼ਾਹੀ ਦਾ ਰਾਜ ਚੱਲਦਾ। ਵਪਾਰੀਆਂ ਦੇ ਨਾਲ ਮਿਲੇ ਹੋਏ ਆ ਕਿਉਂਕਿ ਇਲੈਕਸ਼ਨਾਂ 'ਚ ਫੰਡ ਦਿੰਦੇ ਆ। ਕਿਸਾਨ ਗਰੀਬ ਹੈ, ਕਿਸਾਨਾਂ ਦੀਆਂ ਕੋਈ ਯੂਨਿਟਾਂ ਨਹੀਂ, ਕਿਸਾਨ ਇਹਨਾਂ ਨੂੰ ਫੰਡ ਨਹੀਂ ਦੇ ਸਕਦੇ। ਹਰ ਪਾਸੇ 'ਤੇ ਕਿਸਾਨ ਨੂੰ ਇਹ ਰਗੜਾ ਲੱਗਿਆ ਜਾਂਦਾ ਕਿ ਜਿਹੜਾ ਫਸਲ ਦਾ ਭਾਅ ਵਧਾਇਆ ਇਸ ਵਾਰ ਸਰਕਾਰ ਨੇ, MSP ਜਿਹੜੀ ਵਧਾਈ ਹੈ, ਮੋਦੀ ਸਰਕਾਰ ਵੀ ਆਪਣੀ ਪਿੱਠ ਥਾਪੜ ਰਹੀ ਹੈ ਕਿ ਅਸੀਂ ਵਧਾ ਤਾ, ਕਿਸਾਨ ਨੂੰ ਰਾਹਤ ਮਿਲੇਗੀ, ਕਿੰਨਾ ਕੁ ਫਰਕ ਪਿਆ ਉਹਦੇ ਨਾਲ ਲਾਗਤ ਅਤੇ ਜਿਹੜੀ ਮੁੱਲ ਮਿਲ ਰਿਹਾ, ਕਿੰਨਾ ਕੁ ਫਰਕ, ਕਿੰਨਾ ਘਾਟਾ ਕਿਸਾਨ? ਜਿਹੜਾ ਇਹਨਾਂ ਨੇ ਰੇਟ ਵਧਾਇਆ ਜੀ, ਉਹ ਤਾਂ ਇੱਕ ਕਹਿਣ ਨੂੰ ਕਾਗਜ਼ਾਂ 'ਚ ਰੇਟ ਵਧਾਇਆ, ਕਿਉਂਕਿ ਸਾਡਾ ਖਰਚਾ ਜਿਹੜਾ ਉਹ ਤਾਂ ਉਹਦੇ ਨਾਲੋਂ ਦੁੱਗਣਾ ਹੋ ਚੁੱਕਿਆ। ਇਹ ਕਿਉਂ ਨਹੀਂ ਗਿਣਦੇ? ਪਹਿਲਾਂ ਹੋਰ ਚੀਜ਼ਾਂ ਨੂੰ ਛੱਡੋ, ਤੁਸੀਂ ਜਿਹੜੀ ਲੇਬਰ ਹੈ, ਜਿੰਨਾ ਰੇਟ ਵਧਿਆ ਹੈ ਉਨਾ ਤਾਂ ਲੇਬਰ ਹੀ ਵੱਧ ਚੁੱਕੀ ਹੈ, ਅਤੇ ਕਿਸਾਨ ਨੂੰ ਤਾਂ ਘੱਟ ਹੀ ਪੈਣਾ ਫਿਰ। ਅਤੇ ਦੂਜੇ ਪਾਸੇ ਜਿਹੜੀ ਬਹੁਤ ਮਹੱਤਵਪੂਰਨ ਗੱਲ ਕਿਸਾਨਾਂ ਬਾਰੇ ਕਹਿਣ ਵਾਲੀ ਆ, ਮੰਡੀ ਨੂੰ ਛੱਡ ਦਿਓ। ਇਹਨਾਂ ਨੇ ਕਹਿ ਤਾ ਵੀ ਪਰਾਲੀ ਨੂੰ ਅੱਗ ਨਾ ਲਾਓ। ਜੇ ਪਰਾਲੀ ਨੂੰ ਅੱਗ ਲਾਉਣ ਨਾ ਲਾਈਏ ਤਾਂ ਸਾਡਾ 5000 ਰੁਪਇਆ ਪਰ ਏਕੜ ਖਰਚਾ ਹੋਰ ਵੱਧ ਗਿਆ। ਫਿਰ ਉਹ ਭਾਅ ਤਾਂ ਕਿੱਥੇ ਗਿਆ? ਭਾਅ 5000 ਤੋਂ ਘੱਟ ਕਿੱਲੇ ਦੀ ਪਰਾਲੀ ਸਾਂਭੀ ਨਹੀਂ ਜਾਂਦੀ। ਜੇ ਅਸੀਂ ਉਹਦੀਆਂ ਗੱਠਾਂ ਬਣਾਉਂਦੇ ਹਾਂ ਤਾਂ ਵੀ ਸਾਡਾ ਉਨਾ ਹੀ ਖਰਚ ਹੁੰਦਾ। ਜੇ ਉਹਨੂੰ ਵਿੱਚ ਪਾਉਂਦੇ ਹਾਂ ਤਾਂ 2 ਇਹਨਾਂ ਦਾ ਘੱਟੋ ਘੱਟ ਡੀਜ਼ਲ ਦੀਆਂ ਵੱਧ ਲੱਗਦੀਆਂ, ਅਤੇ ਮਸ਼ੀਨਾਂ ਸਾਡੇ ਕੋਲ ਨਹੀਂ। ਮੇਰਾ ਖਿਆਲ ਹੈ 25-30% ਕਿਸਾਨ ਹੈ ਜਿਨ੍ਹਾਂ ਦੇ ਕੋਲ 60 ਪਾਵਰ ਦਾ ਟਰੈਕਟਰ ਜਾਂ 55 ਦਾ ਹੋਊਗਾ, ਬਾਕੀ ਟਰੈਕਟਰ ਆ ਜਿਹੜਾ 35-25 ਪਾਵਰ ਹੈ। ਉਹ 35-25 ਪਾਵਰ ਦਾ ਟਰੈਕਟਰ ਮਸ਼ੀਨ ਨੂੰ ਵੀ ਨਹੀਂ ਖਿੱਚ ਸਕਦਾ ਜਿਹਦੇ ਨਾਲ ਪਰਾਲੀ ਲਾਉਣੀ ਹੈ, ਅਤੇ ਉਹ ਕਰੂਗਾ ਕੀ? ਅਤੇ ਦੂਜੀ ਇੱਕ ਅਸੀਂ ਮੰਗ ਕਰਦੇ ਹਾਂ, ਜਿਹੜੇ ਛੋਟੇ ਕਿਸਾਨ ਹੈ ਉਹ ਡਾਇਰੈਕਟਰ ਐਗਰੀਕਲਚਰ ਤੋਂ ਲੈ ਕੇ ਸੈਕਟਰੀ ਸਾਹਿਬ ਕਾਹਨ ਸਿੰਘ ਪੰਨੂ ਦੇ ਦਫ਼ਤਰ ਤੱਕ ਜਾ ਆਏ ਹੈ ਕਿ ਕਿਸਾਨਾਂ ਦੀ ਮੰਗ ਹੈ ਰੋਟਾਵੇਟਰ ਸਬਸਿਡੀ 'ਤੇ ਦਿਓ। ਰੋਟਾਵੇਟਰ ਛੋਟਾ ਟਰੈਕਟਰ ਖਿੱਚ ਲੈਂਦਾ, ਕੁਛ ਨਾ ਕੁਛ ਉਹਦੇ ਨਾਲ ਹੋ ਸਕਦਾ, ਇਹਨਾਂ ਨੇ ਉਹਦੀ ਸਬਸਿਡੀ ਉਹ ਬੰਦ ਕਰ ਦਿੱਤੀ। ਅਤੇ ਜਿਹੜੀ ਸਬਸਿਡੀ ਦਿੰਦੇ ਵੀ ਹੈਗੇ ਵੱਡੇ, ਉਹ ਵੱਡੇ ਲੋਕਾਂ ਨੂੰ ਮਿਲਦੀ ਹੈ, ਛੋਟੇ ਨੂੰ ਮਿਲਦੀ ਨਹੀਂ। ਜਿਹੜੀ ਦਿੰਦੇ ਵੀ ਹੈਗੀ ਆ ਉਹ ਗਲਤ ਤਰੀਕੇ ਨਾਲ ਮਿਲ ਰਹੀ ਹੈ। ਇਹਨਾਂ ਨੇ ਕਿਹਾ ਕਿ ਤੁਸੀਂ ਗਰੁੱਪ ਬਣਾ ਲਓ। ਉਹ ਗਰੁੱਪ ਤਾਂ ਇੱਕ 60 ਦੇ ਪਾਵਰ ਦੇ ਟਰੈਕਟਰ ਵਾਲਾ ਇੱਕ ਆਦਮੀ ਹੈ ਪਿੰਡ ਵਿੱਚ, ਬਾਕੀ ਤਾਂ 35 ਪਾਵਰ ਵਾਲੇ ਹੈ ਨਾ। ਉਹਨਾਂ 'ਤੇ ਸਾਈਨ ਕਰਾ ਲਿਆ ਜਾਂਦਾ, ਪੈਸੇ ਵੀ ਇਕੱਲੇ ਨੇ ਲਾਉਣੇ ਆ ਅਤੇ ਉਹਨੇ ਮਸ਼ੀਨ ਵੀ ਇਕੱਲੇ ਨੇ ਖਰੀਦਣੀ ਹੈ। ਕਹਿਣ ਨੂੰ ਗਰੁੱਪ ਹੈ, ਕਾਗਜ਼ਾਂ 'ਚ ਗਰੁੱਪ ਹੈ। ਅਸੀਂ ਇਹਨਾਂ ਨੂੰ ਬਹੁਤ ਵਾਰ ਚੈਲੰਜ ਕਰਿਆ ਵੀ ਸਾਨੂੰ ਕਿੰਨੇ ਗਰੁੱਪ ਆ ਪੰਜਾਬ 'ਚ, ਵੀ ਦਿਖਾਓ ਸਹੀ ਗਰੁੱਪ ਕਿੰਨੇ ਚੱਲਦੇ ਆ, ਜਾਂ 1 ਜਾਂ 2 ਮੈਂਬਰ ਆ, ਬਾਕੀ ਤਾਂ ਦਿਖਾਵੇ ਦੇ ਅੰਗੂਠੇ ਲਾਉਣ ਵਾਲੇ ਮੈਂਬਰ। ਇਹ ਸਰਕਾਰ ਇੱਧਰ ਧਿਆਨ ਹੀ ਨਹੀਂ ਦੇ ਰਹੀ, ਕਿਸਾਨ ਨੂੰ ਤਾਂ ਬਿਲਕੁਲ ਖਤਮ ਕਰ ਦਿੱਤਾ ਇਸ ਵਾਰੀ। ਪੁਰਾਣੀ ਇੱਕ ਮੈਂ ਹੋਰ ਕਹਿਣੀ ਚਾਹੁੰਦਾ ਵੀ ਹੁਣ ਇੱਕ ਨਵਾਂ ਰਿਸ਼ਵਤ ਦਾ ਰਸਤਾ ਟੋਲ ਦਿੱਤਾ ਇਹਨਾਂ ਨੇ। ਉਹ ਕਹਿ ਦਿੱਤਾ ਨਾ, ਹਾਈ ਕੋਰਟ ਨੇ ਕਿਹਾ ਵੀ ਕਿਸਾਨ ਨੇ ਉੱਪਰ ਜੁਰਮਾਨਾ ਨਹੀਂ ਲਾਉਣਾ। ਉਹ ਤਾਂ ਵਧੀਆ ਸਾਨੂੰ ਲੱਗਿਆ ਸੀ ਵੀ ਬਹੁਤ ਵਧੀਆ ਹੋਇਆ, ਪਰ ਜਿਹੜਾ ਦੂਜਾ ਮਸਲਾ ਵੀ ਕ੍ਰਿਮੀਨਲ ਕੇਸ ਆ ਦਰਜ ਹੋ ਸਕਦਾ। ਹੁਣ ਪੁਲਿਸ ਨੇ ਕੀ ਕੀਤਾ? ਹਰਲ ਕਰਦੀ ਪਿੰਡਾਂ 'ਚ ਪੁਲਿਸ ਫਿਰਦੀ ਹੈ, ਉਹ ਗੱਡੀਆਂ ਲਈ ਫਿਰਦੇ ਆ। ਜਿੱਥੇ ਕਿਸੇ ਛੋਟੇ ਕਿਸਾਨ ਨੇ 1-2 ਕਿੱਲੇ ਨੂੰ ਅੱਗ ਲਾਈ ਹੈ, ਉਹਨੂੰ ਕਹਿੰਦੇ ਆ ਵੀ ਅੱਗ ਕਿਉਂ ਲਾਈ? ਅਗਲਾ ਕਹਿੰਦਾ ਜੀ ਛੋਟਾ ਟਰੈਕਟਰ ਹੈ, ਮੇਰੇ 'ਤੇ ਪਰਾਲੀ ਨਹੀਂ ਸਾਂਭੀ ਜਾਂਦੀ, ਮੈਂ ਲਾਉਣੀ ਹੈ, ਕੀ ਕਰਾਂ, ਕਣਕ ਬੀਜਣੀ ਹੈ, ਕਣਕ ਲੇਟ ਹੋ ਰਹੀ ਹੈ। ਤਾਂ ਉਹਨੂੰ ਕਹਿੰਦੇ ਆ ਵੀ ਚੱਲ ਥਾਣੇ। ਉਹਨੂੰ ਜਦ ਦਾਬਾ ਮਾਰਦਾ ਕਿਸਾਨ ਦੀ, ਤਾਂ ਫਸਲ ਪਹਿਲੀ ਖੜੀ ਵੱਢਣ 'ਤੇ ਰੁਲਦੀ ਆ, ਆਉਣ ਵਾਲੀ ਬੀਜਣ 'ਤੇ ਰਹਿੰਦੀ ਹੈ। ਕਿਸਾਨ ਮਿੰਤ ਤਰਲਾ ਕਰਦਾ ਵੀ ਮੇਰਾ ਖਹਿੜਾ ਛੱਡੋ, ਕਿਸ ਤਰ੍ਹਾਂ ਕਰਨਾ? ਉਹਨਾਂ ਨੇ 1000 ਤੋਂ ਲੈ ਕੇ 2000 ਸਹੀ, 2500 ਸਹੀ ਰਿਸ਼ਵਤ ਦਾ ਇੱਕ ਨਵਾਂ ਢੰਗ ਚੱਲ ਪਿਆ, ਜਿਹਦੇ ਨਾਲ ਕਰੋੜਾਂ ਰੁਪਈਆ ਪੰਜਾਬ 'ਚ ਇਸ ਸੀਜ਼ਨ ਵਿੱਚ ਰਿਸ਼ਵਤ ਦਾ ਹੀ ਇਕੱਠਾ ਹੋ ਜਾਣਾ। ਪਟਵਾਰੀ ਜਾਂਦਾ, ਉਹ ਕਹਿੰਦਾ ਰੈੱਡ ਲਾਈਨ ਲਾਉਣ ਨੂੰ ਮੈਨੂੰ ਕਿਹਾ ਵਾ, ਮੈਂ ਤੇਰੀ ਲਿਖਣ ਲੱਗਿਆ। ਅਗਲਾ ਕਹਿੰਦਾ ਯਾਰ ਜੇ ਕਰਜ਼ਾ ਕੁਰਜ਼ਾ ਲੈਣਾ ਪੈ ਗਿਆ ਰੈੱਡ ਲਾਈਨ ਨਾਲ, ਕਰਜ਼ਾ ਨਹੀਂ ਮਿਲਣਾ, ਤੂੰ ਜਾਣ ਦੇ। ਉਹ ਕਹਿੰਦਾ ਮੈਨੂੰ ਵੀ ਕੁਛ ਕਰ ਦੇ। ਜੇ ਗ੍ਰੀਨ ਟ੍ਰਿਬਿਊਨਲ ਵਾਲੇ ਕਹਿੰਦੇ ਆਉਂਦੇ ਆ, ਉਹ ਕਹਿੰਦੇ ਅਸੀਂ ਤੈਨੂੰ ਮੋਟਾ ਜੁਰਮਾਨਾ ਕਰਨਾ, ਉਹ ਵੀ ਕੁਛ ਨਾ ਕੁਛ ਲੈ ਜਾਂਦੇ ਆ। ਕਿਸਾਨ ਜਾਵੇ ਤਾਂ ਕਿੱਥੇ ਜਾਵੇ, ਕਿਸਾਨ ਤਾਂ ਰੁਲ ਗਿਆ ਇਸ ਵਾਰ। ਹਰ ਪਾਸਿਓਂ ਮਾਰ ਪੈ ਰਹੀ ਹੈ ਜੀ, ਅਤੇ ਅਸੀਂ ਹੋਰ ਵੀ ਕਿਸਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਇੱਥੇ ਮੌਜੂਦ ਨੇ। ਇੱਕ ਛੋਟਾ ਜਿਹਾ ਬ੍ਰੇਕ ਅਸਾਂ ਨੂੰ ਲੈਣਾ ਪਏਗਾ ਇੱਥੇ, ਉਸ ਬਾਅਦ ਹੋਰ ਗੱਲ ਕਰਾਂਗੇ ਬਾਕੀ ਕਿਸਾਨਾਂ ਕੋਲੋਂ, ਜਾਣਾਂਗੇ ਵੀ ਇੱਥੇ ਮੰਡੀ ਦੇ ਵਿੱਚ ਕੀ ਕੁਝ ਦਿੱਕਤਾਂ ਨੇ, ਕੀ ਕੁਝ ਪਰੇਸ਼ਾਨੀਆਂ ਨੇ।
ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਪੰਜਾਬ ਬੋਲਦਾ ਦੇ ਵਿੱਚ ਅੱਜ ਅਸੀਂ ਖਰੜ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਿਰ ਝੋਨੇ ਦੀ ਫਸਲ ਲੈ ਕੇ ਕਿਸਾਨ ਜੋ ਇੱਥੇ ਪਹੁੰਚੇ ਹੋਏ ਨੇ, ਕੀ ਕੁਝ ਮੁਸ਼ਕਲਾਂ ਉਹਨਾਂ ਨੂੰ ਪੇਸ਼ ਆ ਰਹੀਆਂ ਨੇ, ਅਤੇ ਇਸ ਦੌਰਾਨ ਮਾਰਕੀਟ ਕਮੇਟੀ ਜਿਹੜੀ ਹੈ ਇਹਨਾਂ ਮੁਸ਼ਕਲਾਂ ਨੂੰ ਲੈ ਕੇ ਕੀ ਕੁਝ ਹੱਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਵੇਲੇ ਅਸੀਂ ਮਾਰਕੀਟ ਕਮੇਟੀ ਦੇ ਦਫ਼ਤਰ ਦੇ ਵਿੱਚ ਮੌਜੂਦ ਹਾਂ ਅਤੇ ਸਾਡੇ ਨਾਲ ਮਾਰਕੀਟ ਕਮੇਟੀ ਦੇ ਸਕੱਤਰ ਹਰਵਿੰਦਰ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜਸ ਪੰਜਾਬੀ ਦੇ ਉੱਤੇ ਤੁਹਾਡਾ। ਸਭ ਤੋਂ ਪਹਿਲਾਂ ਇਹ ਦੱਸੋ ਕਿ ਖਰੜ ਮੰਡੀ ਦੇ ਵਿੱਚ ਜਿਹੜੀ ਖਰੀਦ ਪ੍ਰਕਿਰਿਆ ਹੈ ਉਹ ਕਿਸ ਤਰੀਕੇ ਚੱਲ ਰਹੀ ਹੈ, ਕਿੰਨੀ ਕੁ ਫਸਲ ਹੁਣ ਤੱਕ ਤੁਸੀਂ ਖਰੀਦ ਚੁੱਕੇ ਹੋ? ਖਰੜ ਮੰਡੀ ਦੇ ਵਿੱਚ ਲਗਭਗ ਹੁਣ ਅਸੀਂ 2,40,000 ਕੁਇੰਟਲ ਜਿਹੜੀ ਹੈ ਪਰਚੇਜ਼ ਕਰ ਚੁੱਕੇ ਹਾਂ, ਅਤੇ ਸਾਡੇ ਮੰਡੀ ਦੇ ਵਿੱਚ ਇਸ ਸਮੇਂ ਮਤਲਬ 5 ਸ਼ੈਲਰ ਹੁੰਦੇ ਆ। ਪਹਿਲਾਂ 1 ਸ਼ੈਲਰ ਨੂੰ ਅਲੋਟਮੈਂਟ ਨਹੀਂ ਹੋਈ, ਅਤੇ 4 ਸ਼ੈਲਰ ਦੀ ਜਿਹੜੀ ਜਿੰਨੀ ਕੁ ਉਹਨਾਂ ਨੂੰ ਕਪੈਸਿਟੀ ਹੈਗੀ ਆ ਉਹ ਉਹਨਾਂ ਨੇ ਖਰੀਦ ਲਈ, ਮਤਲਬ ਉਹਨਾਂ ਦੇ ਸ਼ੈਲਰ 'ਚ ਲੱਗ ਗਈ ਹੈ। ਸਰਕਾਰੀ ਏਜੰਸੀਆਂ ਜਿਹੜੀਆਂ ਖਰੀਦ ਕਰ ਰਹੀਆਂ। ਅਤੇ ਇਹ ਦੱਸੋ ਕਿ ਇਸ ਵੇਲੇ ਕਿੰਨੀ ਕੁ ਮਾਤਰਾ ਦੇ ਵਿੱਚ ਤੁਹਾਡੇ ਕੋਲ ਡੇਲੀ ਜਿਹੜਾ ਹੈ ਇੱਥੇ ਕਿਸਾਨ ਪਹੁੰਚ ਰਹੇ ਨੇ ਫਸਲ ਲੈ ਕੇ, ਅਤੇ ਖਰੀਦ ਪ੍ਰਕਿਰਿਆ ਤੁਸੀਂ ਤੁਹਾਡੇ ਹਿਸਾਬ ਦੇ ਨਾਲ ਕਿੰਨਾ ਕੁ ਪ੍ਰੋਸੈਸ ਜਿਹੜਾ ਹੈ ਸਹੀ ਤਰੀਕੇ 'ਚ ਆ ਰਿਹਾ? ਕਿੰਨੇ ਸਮੇਂ 'ਤੇ ਤੁਸੀਂ ਕਿਸਾਨ ਨੂੰ ਵਿਹਲਾ ਕਰਕੇ ਵਾਪਸ ਭੇਜ ਰਹੇ ਹੋ? ਜਿੱਥੋਂ ਤੱਕ ਜਿਹੜਾ ਝੋਨਾ ਮੰਡੀ 'ਚ ਆਉਂਦਾ ਜਿਹੜਾ ਤਾਂ ਸੁੱਕਾ ਹੁੰਦਾ ਜੀ, 17 ਮੋਇਸਚਰ ਸਰਕਾਰ ਵੱਲੋਂ ਨਿਰਧਾਰਿਤ ਫਿਕਸ ਕੀਤਾ, ਉਹਨਾਂ ਨੂੰ ਤਾਂ ਸ਼ਾਮ ਨੂੰ ਹੀ ਵਿਹਲਾ ਕੀਤਾ ਜਾਂਦਾ। ਲੇਕਿਨ ਕਈ ਵਾਰੀ ਕਈ ਝੋਨਾ ਜਿਹੜਾ ਆ ਥੋੜ੍ਹਾ ਉਹਦੇ 'ਚ ਮੋਇਸਚਰ ਜ਼ਿਆਦਾ ਹੁੰਦਾ, ਉਹ ਮੋਇਸਚਰ ਜ਼ਿਆਦਾ ਹੋਣ ਦਾ ਵੀ ਕਾਰਨ ਇਹ ਹੈ ਕਿਉਂਕਿ ਅੱਜ ਕੱਲ੍ਹ ਜਿਹੜਾ ਮੌਸਮ ਹੈਗਾ ਉਹਦੇ ਵਿੱਚ ਥੋੜ੍ਹੀ ਨਮੀ ਹੈ, ਜਿਸ ਕਾਰਨ ਜਿਹੜਾ ਝੋਨਾ ਪ੍ਰੋਪਰ ਪੂਰਾ ਸੁੱਕਿਆ ਨਹੀਂ ਹੁੰਦਾ, ਉਹਦੇ ਕਰਕੇ ਕੁਝ ਸਮਾਂ ਕਿਸਾਨਾਂ ਨੂੰ ਲੱਗ ਵੀ ਜਾਂਦਾ। ਅਤੇ ਇੱਕ ਵੱਡੀ ਗੱਲ ਜਿਵੇਂ ਤੁਸੀਂ ਮੋਇਸਚਰ ਦੀ ਕੀਤੀ ਹੈ, ਮੋਇਸਚਰ ਨੂੰ ਲੈ ਕੇ ਕਿਸਾਨਾਂ ਦੇ ਮਨਾਂ 'ਚ ਬਹੁਤ ਸਾਰੇ ਸ਼ੰਕੇ ਹੈਗੇ ਨੇ। ਸਭ ਤੋਂ ਵੱਡਾ ਸਵਾਲ ਜਿਹੜੀ ਮਸ਼ੀਨ ਦੀ ਇੱਥੇ ਵਰਤੋਂ ਹੁੰਦੀ ਹੈ, ਉਹ ਮਸ਼ੀਨ 'ਤੇ ਬਹੁਤ ਸਾਰੇ ਕਿਸਾਨ ਸਵਾਲ ਚੁੱਕਦੇ ਨੇ। ਕਈ ਕਿਸਾਨਾਂ ਦੇ ਵੀਡੀਓ ਸਾਹਮਣੇ ਅਸੀਂ ਸੋਸ਼ਲ ਮੀਡੀਆ 'ਤੇ ਵੇਖਿਆ, ਉਹ ਇੱਕੋ ਢੇਰੀ ਦੇ ਵਿੱਚੋਂ ਕਈ ਕਈ ਤਰ੍ਹਾਂ ਦੇ ਮੋਇਸਚਰ ਨਿਕਲ ਕੇ ਸਾਹਮਣੇ ਆਉਂਦੇ ਆ। ਸਾਨੂੰ ਉਸ ਮਸ਼ੀਨ ਦੇ ਬਾਰੇ ਦੱਸੋ, ਉਹਦਾ ਪ੍ਰੋਸੈਸ ਕੀ ਹੈ, ਕਿੱਥੋਂ ਕਿਵੇਂ ਰਿਕਮੈਂਡ ਹੁੰਦੀ ਹੈ, ਅਤੇ ਕਿਸਾਨਾਂ ਦੇ ਮਨ 'ਚ ਜਿਹੜੇ ਸ਼ੰਕੇ ਪੈਦਾ ਹੋਏ ਨੇ ਉਹ ਤੁਸੀਂ ਕਿਵੇਂ ਦੂਰ ਕਰ ਰਹੇ ਹੋ? ਸਾਡੇ ਕੋਲ ਜਿਹੜੇ ਮੋਇਸਚਰ ਮੀਟਰ ਹੈ, ਸਾਡੀ ਪੰਜਾਬ ਯੂਨੀਵਰਸਿਟੀ ਐਗਰੀਕਲਚਰ ਯੂਨੀਵਰਸਿਟੀ ਹੈ ਜਿਹੜੀ ਹੈਗੀ ਆ, ਉਹਨਾਂ ਵੱਲੋਂ ਬਕਾਇਦਾ ਅਪਰੂਵਡ ਹੈਗੀ, ਔਰ ਉਹਨਾਂ ਦਾ ਜਿਹੜਾ ਮੋਇਸਚਰ ਕੱਢਿਆ ਜਾਂਦਾ ਬਿਲਕੁਲ ਠੀਕ ਹੁੰਦਾ। ਕਈ ਵਾਰੀ ਕਈ ਆੜ੍ਹਤੀਆਂ ਕੋਲ ਮੋਇਸਚਰ ਮੀਟਰ ਜਿਹੜੇ ਹੁੰਦੇ ਆ ਰੱਖੇ ਹੁੰਦੇ ਆ, ਉਹ ਆਪਣੇ ਤਰੀਕੇ ਦੇ ਨਾਲ ਕੋਈ ਮੋਇਸਚਰ ਕੱਢ ਕੇ ਜ਼ਿਮੀਂਦਾਰਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਵੀ ਕਰਦੇ ਆ। ਲੇਕਿਨ ਕਈ ਜਿਹੜੇ ਸਾਡੇ ਧਿਆਨ ਦੇ ਵਿੱਚ ਆਉਂਦਾ ਅਸੀਂ ਜਾ ਕੇ ਮੋਇਸਚਰ ਚੈੱਕ ਕਰਦੇ ਹਾਂ, ਅਤੇ ਬਕਾਇਦਾ ਉਹ ਬਿਲਕੁਲ ਠੀਕ ਹੁੰਦੀ ਹੈ ਉਹਦੀ ਜੋ ਵੀ ਮੇਜ਼ਰਮੈਂਟ ਹੁੰਦੀ। ਕੀ ਤੁਹਾਡੇ ਮੁਤਾਬਕ ਕਿਸਾਨਾਂ ਨੂੰ ਜਾਣਕਾਰੀ ਹੈ ਕਿ ਤੁਹਾਡੇ ਕੋਲੋਂ ਮਾਰਕੀਟ ਕਮੇਟੀ ਕੋਲੋਂ ਉਹ ਵੱਖ ਤੋਂ ਮੋਇਸਚਰ ਕਢਵਾ ਸਕਦੇ ਹੈ? ਕਿਉਂਕਿ ਕਈ ਕਿਸਾਨਾਂ ਕੋਲ ਜਾਣਕਾਰੀ ਨਹੀਂ ਹੁੰਦੀ, ਉਹ ਸਿਰਫ ਆੜ੍ਹਤੀਏ ਦੇ ਉੱਤੇ ਜਿਹੜਾ ਨਿਰਭਰ ਕਰਦੇ ਆ, ਆੜ੍ਹਤੀ ਉਹਨਾਂ ਨੂੰ ਉਸੇ ਤਰ੍ਹਾਂ ਦਾ ਮੋਇਸਚਰ ਕੱਢ ਕੇ ਅਤੇ ਉੱਥੋਂ ਵਾਪਸ ਭੇਜ ਦਿੰਦੇ ਆ। ਤੁਹਾਡੇ ਕੋਲ ਕਿੰਨੇ ਕੁ ਮਾਮਲੇ ਸਾਹਮਣੇ ਆਏ ਨੇ ਜਿਹਦੇ 'ਚ ਕਿਸਾਨਾਂ ਨੇ ਕੋਈ ਸਵਾਲ ਚੁੱਕਿਆ ਹੋਵੇ? ਕਾਫੀ ਇਸ ਤਰ੍ਹਾਂ ਦੇ ਜ਼ਿਮੀਂਦਾਰ ਸਾਡੇ ਕੋਲ ਆਉਂਦੇ ਆ। ਮੰਡੀ ਦੇ ਵਿੱਚ ਸਾਡਾ ਜਿਹੜਾ ਸਟਾਫ ਆ ਤਨਹਾਤ ਆ, ਬੋਲੀ ਦੇ ਨਾਲ ਉਹ ਹੁੰਦਾ, ਅਤੇ ਮੋਇਸਚਰ ਮੀਟਰ ਬਕਾਇਦਾ ਨਾਲ ਹੁੰਦਾ। ਜਿਸ ਕਿਸੇ ਨੂੰ ਵੀ ਡਾਊਟ ਹੁੰਦਾ ਕਿਸਾਨ ਵੀਰ ਨੂੰ, ਅਤੇ ਉਹਦਾ ਮੋਇਸਚਰ ਜਿਹੜਾ ਅਸੀਂ ਦੁਬਾਰਾ ਵੀ ਕੱਢ ਦਿੰਦੇ ਹਾਂ। ਕਈ ਵਾਰੀ ਜ਼ਿਮੀਂਦਾਰ ਸਾਡੇ ਕੋਲ ਦਫ਼ਤਰ ਵੀ ਲੈ ਕੇ ਆਉਂਦੇ ਆ ਮੋਇਸਚਰ ਮੀਟਰ ਚੈੱਕ ਕਰਨ ਵਾਸਤੇ ਆਪਣੀ ਝੋਨਾ, ਅਸੀਂ ਇੱਥੇ ਵੀ ਉਹਨਾਂ ਨੂੰ ਕੱਢ ਕੇ ਜਿਹੜਾ ਮੋਇਸਚਰ। ਫਰਕ ਆਉਂਦਾ ਹੈ ਜੇ ਮੰਨ ਲਓ ਕਿ ਆੜ੍ਹਤੀਏ ਦਾ ਕੋਈ ਮੋਇਸਚਰ ਸੀ ਜੋ ਆੜ੍ਹਤੀਏ ਨੇ ਕੱਢਿਆ ਮਸ਼ੀਨ ਦੇ ਨਾਲ, ਅਤੇ ਜੋ ਕਿਸਾਨ ਨੇ ਤੁਹਾਡੇ ਕੋਲ ਆ ਕੇ ਮੋਇਸਚਰ ਕਢਵਾਇਆ, ਜੇ ਦੋਵਾਂ ਦੇ ਵਿੱਚ ਫਰਕ ਪਾਇਆ ਜਾਂਦਾ, ਉਹ ਤੋਂ ਬਾਅਦ ਤੁਸੀਂ ਕੀ ਕਰਦੇ ਹੋ? ਸਾਡੇ ਕੋਈ ਇਸ ਤਰ੍ਹਾਂ ਦਾ ਧਿਆਨ 'ਚ ਕਿਸੇ ਜ਼ਿਮੀਂਦਾਰ ਵੱਲੋਂ ਲਿਆ ਕੇ ਨਹੀਂ ਦਿੱਤਾ ਗਿਆ ਕਿ ਸਾਡਾ ਸੁੱਕਾ ਮਾਲ ਆ, ਅਤੇ ਲੇਕਿਨ ਮੋਇਸਚਰ ਸਾਨੂੰ ਵੱਧ ਦੱਸਿਆ ਜਾ ਰਿਹਾ। ਇੱਕ ਕਿਸਾਨ ਮੰਗ ਕਰ ਰਹੇ ਕਿ ਮੋਇਸਚਰ ਦੀ ਜਿਹੜੀ ਮਾਤਰਾ ਉਹਦੇ ਵਿੱਚ ਹੋਰ ਸਾਨੂੰ ਜਿਹੜੀ ਸਹੂਲਤ ਜਾਂ ਛੋਟ ਜਿਹੜੀ ਹੈ ਮਿਲਣੀ ਚਾਹੀਦੀ ਹੈ, ਕਿਉਂਕਿ ਮੌਸਮ ਇਸ ਤਰੀਕੇ ਦਾ ਹੁੰਦਾ ਅਤੇ ਉਹਦੀ ਵਜ੍ਹਾ ਕਰਕੇ ਉਹਨਾਂ ਦੀ ਫਸਲ ਦੇ ਵਿੱਚ ਉਹਨਾਂ ਨੂੰ ਘਾਟਾ ਪੈਂਦਾ, ਉਹਦੇ ਬਾਰੇ ਦੱਸੋ ਕਿ ਉਹ ਉਹਦੇ 'ਚ ਉਹਨਾਂ ਦੀ ਸਮੱਸਿਆ ਬਾਰੇ ਕੀ ਕੀਤਾ ਜਾ ਰਿਹਾ? ਇਹ ਸਾਡੇ ਜਿਹੜੇ ਆ ਪੰਜਾਬ ਸਟੇਟ ਦੀ ਜਿਹੜੀ ਕੈਬਨਿਟ ਹੈਗੀ ਆ ਜਾਂ ਸਟੇਟ ਲੈਵਲ ਦੇ ਡਿਸੀਜਨ ਹੁੰਦੇ ਆ, ਇਹ ਉੱਥੋਂ ਹੀ ਫਿਕਸ ਹੋ ਕੇ ਆਉਂਦੇ ਆ ਜੀ, ਸਾਡੇ ਲੈਵਲ ਦਾ ਇਸ ਦੇ ਵਿੱਚ ਕੋਈ ਉਹ। ਤੁਸੀਂ ਤੁਹਾਨੂੰ ਲੱਗਦਾ ਕਿ ਦਿੱਕਤ ਹੈ ਕਿਸਾਨ ਲਈ ਇਹਦੇ 'ਚ? ਜੇਕਰ ਗਿੱਲਾ ਝੋਨਾ ਆਉਂਦਾ ਹੈ ਤਾਂ ਦਿੱਕਤ ਤਾਂ ਆਊਗੀ, ਆਉਂਦੀ ਹੈ। ਇੱਕ ਸਾਨੂੰ ਇਹ ਦੱਸੋ ਕਿ ਇਹ ਵੀ ਕਿਹਾ ਜਾ ਰਿਹਾ ਕਿ ਬਹੁਤ ਸਾਰੇ ਕਿਸਾਨ ਜਿਹੜੇ ਨੇ ਸ਼ੈਲਰ ਮਾਲਕ ਜਿਹੜੇ ਨੇ ਸਿੱਧੇ ਕਿਸਾਨਾਂ ਦੇ ਸੰਪਰਕ 'ਚ ਆ ਰਹੇ ਨੇ, ਅਤੇ ਮੰਡੀ ਨੂੰ ਬਾਈਪਾਸ ਕਰਕੇ ਸਿੱਧੇ ਉਹਨਾਂ ਕੋਲੋਂ ਫਸਲ ਖਰੀਦ ਰਹੇ ਨੇ। ਕਈਆਂ ਨਾਲ ਇਹ ਵੀ ਸਵਾਲ ਚੁੱਕਿਆ ਜਾ ਰਿਹਾ ਕਿ ਉਹਦੇ ਨਾਲ ਜਿਹੜੀ ਮਾਰਕੀਟ ਫੀਸ ਤੁਹਾਨੂੰ 71 ਹੋਣੀ ਹੈ ਉਹਦੇ 'ਚ ਵੀ ਚੂਨਾ ਲਾਇਆ ਜਾ ਰਿਹਾ, ਇਸ ਤਰੀਕੇ ਦਾ ਕੋਈ ਮਾਮਲਾ ਤੁਹਾਡੇ ਸਾਹਮਣੇ ਆਇਆ ਹੋਵੇ ਅਤੇ ਕੀ ਇਸ ਤਰੀਕੇ ਸ਼ੈਲਰ ਮਾਲਕ ਵੱਲੋਂ ਡਾਇਰੈਕਟ ਫਸਲ ਖਰੀਦਣਾ ਜਾਇਜ਼ ਹੈ? ਬਿਲਕੁਲ ਗਲਤ ਆ। ਜੇਕਰ ਪਰਚੇਜ਼ ਸਾਡੇ ਨੋਟ 'ਚ ਕੋਈ ਆਈ ਨਹੀਂ ਕਿ ਇਸ ਤਰ੍ਹਾਂ ਡਾਇਰੈਕਟ ਸਿੱਧੇ ਤੌਰ 'ਤੇ ਕਿਸੇ ਸ਼ੈਲਰ ਵਾਲੇ ਨੇ ਖਰੀਦੀ ਹੋਵੇ, ਕੋਈ ਸਾਡੇ ਨੋਟ 'ਚ ਨਹੀਂ ਆਈ ਐਸੀ ਕੋਈ ਗੱਲ।
ਉਹ ਨਹੀਂ ਖਰੀਦ ਸਕਦੇ ਇਸ ਤਰੀਕੇ ਕਿ ਉਹ ਗਲਤ ਪ੍ਰਕਿਰਿਆ ਬਿਲਕੁਲ ਨਹੀਂ ਖਰੀਦ ਸਕਦੇ ਸਿੱਧੇ ਤੌਰ 'ਤੇ ਨਹੀਂ ਖਰੀਦ ਸਕਦੇ ਮੰਡੀ ਦੇ ਰਾਹੀਂ ਉਹ ਜੋ ਵੀ ਏਜੰਟਸ ਖਰੀਦ ਕੇ ਲਿਜਾ ਸਕਦੇ ਆ ਠੀਕ ਹੈ ਅਤੇ ਇੱਕ ਸਾਨੂੰ ਇਹ ਦੱਸੋ ਕਿ ਤੁਸੀਂ ਜਿਵੇਂ ਪੂਰੀ ਪ੍ਰਕਿਰਿਆ ਦਾ ਸਿਸਟਮ ਦੱਸ ਰਹੇ ਸੀ ਤੁਸੀਂ ਦੱਸਿਆ ਕਿ ਇਸ ਬਾਰੇ ਇੱਕ ਸ਼ੈਲਰ ਜਿਹੜਾ ਇੱਥੇ ਨਹੀਂ ਤੁਹਾਡੇ ਕੋਲ ਉਹਨੂੰ ਅਲੋਟ ਹੋਇਆ ਉਹਦੇ ਨਾਲ ਕਿੰਨਾ ਕੁ ਫਰਕ ਪਿਆ ਇੱਥੇ ਕੀ ਜਿਹੜੀ ਖਰੀਦ ਪ੍ਰਕਿਰਿਆ ਉਹ ਪ੍ਰਭਾਵਿਤ ਹੋਈ ਹੈ ਉਹਦੇ ਨਾਲ ਪ੍ਰਭਾਵਿਤ ਹੋ ਰਹੀ ਆ ਲੇਕਿਨ ਇਹਦਾ ਵੀ ਡਿਸਾਈਡ ਅੱਜ ਪਤਾ ਚੱਲਿਆ ਕਿ ਮੀਟਿੰਗ ਹੋਈ ਆ ਉਹ ਜਿਹੜੇ ਆਰ ਓ ਆ ਕੱਟੇ ਆ ਉਹ ਹੋਰ ਕਿਤੇ ਬਾਹਰ ਭੇਜਿਆ ਜਾਊਗਾ ਇਹ ਮਾਲ ਜਿਹੜਾ ਕਿਸੇ ਵੀ ਹੋਰ ਸ਼ੈਲਰ 'ਚ ਇੱਥੋਂ ਵਾਲੇ ਜਿਹੜੇ ਸ਼ੈਲਰ ਨੇ ਉਹਨਾਂ ਦੀ ਕਪੈਸਿਟੀ ਤਕਰੀਬਨ ਪੂਰੀ ਹੋ ਚੁੱਕੀ ਹੈ ਠੀਕ ਹੈ ਇਹ ਦੱਸੋ ਕਿ ਸੁਵਿਧਾਵਾਂ ਨੂੰ ਹਰੇਕ ਵਾਰ ਲੈ ਕੇ ਕਿਹਾ ਜਾਂਦਾ ਤੁਸੀਂ ਵੀ ਕਿਹਾ ਕਿ ਤੁਸੀਂ ਸੁਵਿਧਾਵਾਂ ਪੂਰੀਆਂ ਦੇ ਰਹੇ ਹੋ ਕਿਸਾਨਾਂ ਨੂੰ ਮਾਰਕੀਟ ਕਮੇਟੀ ਮੌਜੂਦਾ ਵੇਲੇ ਜੇਕਰ ਮੈਂ ਗੱਲ ਕਰਾਂ ਤਾਂ ਕੀ ਕੁਝ ਨਵਾਂ ਕਿਸਾਨਾਂ ਦੇ ਲਈ ਇੱਥੇ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰ ਰਹੀ ਉਹਨਾਂ ਦੀ ਸਹੂਲਤ ਲਈ ਕੀ ਕੁਝ ਨਵਾਂ ਸਿਸਟਮ ਲਿਆਉਣ ਦੀ ਤੁਹਾਡੇ ਵੱਲੋਂ ਕੋਸ਼ਿਸ਼ ਹੋ ਰਹੀ ਹੈ ਸਾਡੀ ਮਾਰਕੀਟ ਕਮੇਟੀ ਦੇ ਵਿੱਚ ਕਵਰਡ ਸ਼ੈੱਡ ਹੈਗੀ ਹੈ ਜੀ ਉਹਦੇ ਥੱਲੇ ਜਿਹੜਾ ਝੋਨਾ ਸੁੱਟਿਆ ਜਾਂਦਾ ਇਸ ਤੋਂ ਇਲਾਵਾ ਜਦੋਂ ਫਾਲਤੂ ਹੋ ਜਾਂਦਾ ਤਾਂ ਉਹ ਸਾਈਡਾਂ 'ਤੇ ਪਲੰਥ ਜਿਹੜੇ ਹੈਗੇ ਆ ਉੱਥੇ ਵੀ ਜਮ੍ਹਾਂ ਹੋ ਜਾਂਦਾ ਅਤੇ ਮੰਡੀ ਛੋਟੀ ਹੋਣ ਕਾਰਨ ਸਾਡੀ ਜਿਹੜੀ ਹੈ ਪੁਰਾਣੀ ਬਣੀ ਹੋਈ ਹੈ ਇਹ ਵੱਡੀ ਮੰਡੀ ਬਣਾਉਣ ਲਈ ਅਸੀਂ ਮੁੱਖ ਦਫ਼ਤਰ ਨੂੰ ਲਿਖਾਂਗੇ ਜਿੱਥੇ ਕਿ ਪੂਰੇ ਕਿਸਾਨ ਜਿਹੜੇ ਆ ਆਪਣੀ ਫਸਲ ਵਧੀਆ ਤਰੀਕੇ ਦੇ ਨਾਲ ਲਿਆ ਕੇ ਸਕਣ ਠੀਕ ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ ਸੋ ਇਹ ਸਨ ਹਰਮਿੰਦਰ ਸਿੰਘ ਜੀ ਖਰੜ ਮਾਰਕੀਟ ਕਮੇਟੀ ਦੇ ਸਕੱਤਰ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਪ੍ਰਬੰਧ ਪੂਰੀ ਤਰ੍ਹਾਂ ਨਾਲ ਮੁਕੰਮਲ ਕੀਤੇ ਗਏ ਨੇ ਪਰ ਇੱਕ ਅਹਿਮ ਸਵਾਲ ਜਿਹੜਾ ਸੀ ਹਮੇਸ਼ਾ ਤੋਂ ਕਿਸਾਨ ਮੌਜੂਦਾ ਵੇਲੇ ਜਿਹੜੇ ਵੱਡੇ ਤੌਰ 'ਤੇ ਖੜ੍ਹਾ ਕਰ ਰਹੇ ਨੇ ਉਹ ਮੋਇਸਚਰ ਨੂੰ ਲੈ ਕੇ ਹੀ ਆ ਜਿਹਦੇ ਵਿੱਚ ਕਿਸਾਨ ਕਹਿ ਰਹੇ ਨੇ ਕਿ ਵੱਡੇ ਪੱਧਰ 'ਤੇ ਉਹਨਾਂ ਦੀ ਕਾਟ ਕੱਟ ਲਈ ਜਾਂਦੀ ਹੈ ਜਿਹਦੇ ਨਾਲ ਉਹਨਾਂ ਨੂੰ ਆਰਥਿਕ ਤੌਰ 'ਤੇ ਵੱਡਾ ਨੁਕਸਾਨ ਹੋ ਰਿਹਾ ਅਤੇ ਕਈ ਥਾਵਾਂ ਦੇ ਉੱਤੇ ਜੋ ਅਸੀਂ ਜ਼ਿਕਰ ਕੀਤਾ ਸੀ ਕਿ ਸ਼ੈਲਰ ਮਾਲਕ ਜਿਹੜੇ ਨੇ ਹੁਣ ਮਾਰਕੀਟ ਕਮੇਟੀਆਂ ਨੂੰ ਬਾਈਪਾਸ ਕਰ ਰਹੇ ਨੇ ਮੰਡੀਆਂ ਨੂੰ ਬਾਈਪਾਸ ਕਰਕੇ ਸਿੱਧਾ ਕਿਸਾਨਾਂ ਕੋਲੋਂ ਉਹ ਝੋਨਾ ਖਰੀਦਣ ਦੇ ਵਿੱਚ ਉਹ ਲੱਗੇ ਹੋਏ ਨੇ ਜਿਸ ਨਾਲ ਉਹਨਾਂ ਦੀ ਆਪਣੀ ਫੀਸ ਬਚਦੀ ਹੈ ਅਤੇ ਦੂਜੇ ਪਾਸੇ ਕਿਸਾਨ ਦੇ ਕੋਲੋਂ ਨਵੀਂ ਦੇ ਨਾਂ ਦੇ ਉੱਤੇ ਉਹ ਵੱਡੀ ਕਾਟ ਜਿਹੜੀ ਆ ਉਹ ਕੱਟ ਲੈਂਦੇ ਨੇ ਜਿਸ ਨਾਲ ਕਿਸਾਨ ਨੂੰ ਨੁਕਸਾਨ ਜਿਹੜਾ ਹੈ ਦੋਹਰੀ ਮਾਰ ਤੁਸੀਂ ਕਹਿ ਸਕਦੇ ਹੋ ਉਹ ਝੱਲਣੀ ਪੈਂਦੀ ਹੈ ਇੱਕ ਬ੍ਰੇਕ ਲਵਾਂਗੇ ਬ੍ਰੇਕ ਤੋਂ ਬਾਅਦ ਪੰਜਾਬ ਬੋਲਦਾ ਲਗਾਤਾਰ ਜਾਰੀ ਹੈ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ ਅਤੇ ਅਸੀਂ ਖਰੜ ਮੰਡੀ ਦੇ ਵਿੱਚ ਪਹੁੰਚੇ ਹੋਏ ਸੀ ਅਤੇ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਝੋਨਾ ਲੈ ਕੇ ਕਿਸਾਨ ਜਿਹੜੇ ਆਪਣੇ ਫਸਲ ਲੈ ਕੇ ਇੱਥੇ ਪਹੁੰਚੇ ਹੋਏ ਨੇ ਕੀ ਕੁਝ ਮੁਸ਼ਕਿਲਾਂ ਉਹਨਾਂ ਨੂੰ ਪੇਸ਼ ਆ ਰਹੀਆਂ ਸਾਡੇ ਨਾਲ ਕੁਝ ਕਿਸਾਨ ਮੌਜੂਦ ਨੇ ਸਰ ਕੀ ਨਾਮ ਹੈ ਤੁਹਾਡਾ ਅਵਤਾਰ ਸਿੰਘ ਜੀ ਅਵਤਾਰ ਸਿੰਘ ਜੀ ਤੁਸੀਂ ਦੱਸੋ ਮੰਡੀ 'ਚ ਕਿਸ ਤਰੀਕੇ ਦੇ ਪ੍ਰਬੰਧ ਨੇ ਫਸਲ ਫੁਸਲ ਟਾਈਮ 'ਤੇ ਖਰੀਦੀ ਜਾ ਰਹੀ ਹੈ ਕੀ ਹਾਲਾਤ ਨੇ ਉਰੇ ਖਰੀਦ ਜਾ ਰਹੀ ਹੈ ਖਰੀਦੀ ਜਾ ਰਹੀ ਹੈ ਇਹਨਾਂ ਦੀ ਆਪਣੀ ਮਰਜ਼ੀ ਨਾਲ ਜੀ ਮੋਇਸਚਰ ਦਾ ਸਭ ਤੋਂ ਬੜਾ ਪੰਗਾ ਪੈਂਦਾ ਮੋਇਸਚਰ ਜੇ ਅਗਲੇ ਦਾ 21 ਆ ਗਿਆ ਤਾਂ ਇਹਨਾਂ ਦੀਆਂ ਮਸ਼ੀਨਾਂ 23 ਦੱਸਦੀ ਬਾਕੀ ਜਿਹੜੀ ਕਾਟ ਲਾਉਣੀ ਹੈ ਇਹ ਸਾਡੇ ਉਹ ਨਹੀਂ ਲਾਉਂਦੇ ਜੇ ਫਾਰਮ 'ਤੇ ਵੀ ਅਸੀਂ ਕੱਟਿਆ ਤੁਹਾਡੇ ਮੋਇਸਚਰ ਦੀ ਕਾਟ ਲਾਈਏ ਇਹ ਸਾਡਾ ਕੈਸ਼ ਪਾਉਂਦੇ ਹਾਂ ਹਾਂ ਚੋਰੀ ਉਹਦੇ ਨਾਲ ਸਾਡੇ ਵਢਾਈ ਚੰਗਾਈ ਕਰਦੇ ਜ਼ਿੰਮੇਦਾਰ ਦੀ ਅੱਛਾ ਇਹ ਦੱਸੋ ਕਿ ਇੱਕ ਆੜਤੀਏ ਦੀ ਮਸ਼ੀਨ ਅਲੱਗ ਤੋਂ ਹੁੰਦੀ ਹੈ ਕਹਿੰਦੇ ਨੇ ਕਿ ਜਿਹੜੀ ਮਾਰਕੀਟ ਕਮੇਟੀ ਦੀ ਅਲੱਗ ਤੋਂ ਹੁੰਦੀ ਹੈ ਕਮੇਟੀ ਵਾਲੇ ਤਾਂ ਮੰਨਦੇ ਹੀ ਨਹੀਂ ਮਾਰਕੀਟ ਕਮੇਟੀ ਜੇ ਇਹਨਾਂ ਦੇ 23 ਦੱਸਦੀ ਤਾਂ ਉਹ 18 ਦੱਸਦੀ ਹੈ ਅਤੇ ਉਹ ਤੋਂ ਬਾਅਦ ਕੀ ਤੁਸੀਂ ਮਾਰਕੀਟ ਕਮੇਟੀ ਨਾਲ ਗੱਲ ਕਰਦੇ ਹੋ ਕੀ ਕਹਿੰਦੇ ਨੇ ਵੀ ਤਾਂ ਫਰਕ ਕੀ ਕਿਵੇਂ ਕਿਉਂ ਆਉਂਦਾ ਕਹਿੰਦੇ ਵੀ ਅਸੀਂ ਤਾਂ ਆਪਣੀ ਰੱਖੀ ਹੋਈ ਹੈ ਮਾਰਕੀਟ ਕਮੇਟੀ ਵਾਲੇ ਖਰੀਦ ਲੈਣ ਆਪ ਇਹ ਜਵਾਬ ਹੈ ਆੜਤੀਆਂ ਦੇ ਅਤੇ ਉਹ ਤੋਂ ਬਾਅਦ ਮਾਰਕੀਟ ਕਮੇਟੀ ਕੀ ਕਰਦੀ ਹੈ ਮਾਰਕੀਟ ਕਮੇਟੀ ਵਾਲੇ ਉਹ ਕਹਿੰਦੇ ਵੀ ਅਸੀਂ ਤਾਂ ਉਰੇ ਥੋੜ੍ਹਾ ਮੋਇਸਚਰ ਕੱਢ ਸਕਦੇ ਤੁਸੀਂ ਸਰਕਾਰ ਪਰ ਦਬਾਅ ਪਾਓ ਇਹ ਸਰਕਾਰ 'ਤੇ ਦਬਾਅ ਪਾਓ ਤੁਹਾਡੇ ਹੱਥ ਵਾਸ਼ ਕੁਛ ਨਹੀਂ ਹੈ ਅਤੇ ਵੈਸੇ ਉਰੇ ਮੰਡੀ 'ਚ ਤੁਹਾਨੂੰ ਕਿਸ ਤਰੀਕੇ ਲੱਗੇ ਪ੍ਰਬੰਧ ਜੇ ਕਿਸਾਨ ਨੇ ਕਿੰਨੇ ਕੁ ਦਿਨ ਇੰਤਜ਼ਾਰ ਕਰਨ ਕਿੰਨੀ ਹੋ ਰਹੀ ਸਾਰੇ ਸ਼ੈੱਡ ਆ ਉਹ ਇਹਨਾਂ ਦੇ ਏਜੰਸੀਆਂ ਨੇ ਭਰੇ ਹੋਏ ਜ਼ਿਮੀਦਾਰ ਦੀ ਆਹ ਜੀਰੀ ਮੇਰੀ ਵੀ ਆ ਸੜਕ 'ਤੇ ਫੋਲੀ ਹੋਈ ਹੈ ਅੱਛਾ ਸੜਕ 'ਤੇ ਗੱਡੀਆਂ ਵੀ ਲੰਘਦੀਆਂ ਸੁੱਕਣੀ ਨਹੀਂ ਕੋਈ ਕੁਛ ਨਹੀਂ ਹੈਗਾ ਕੋਈ ਪ੍ਰਬੰਧ ਕੋਈ ਫੰਡ ਕੋਈ ਜਿਹੜੀ ਪੇਮੈਂਟ ਹੈ ਉਹ 23 ਤਰੀਕ ਤੋਂ ਬਾਅਦ ਪੇਮੈਂਟ ਨਹੀਂ ਆਈ ਕਿਸਾਨ ਨੇ ਬੀਜਣੀ ਹੈ ਕਣਕ ਜੇ ਸਾਡੇ ਕੋਲ ਪੇਮੈਂਟ ਹੀ ਨਹੀਂ ਹੋਊਗੀ ਤਾਂ ਕਿੱਥੋਂ ਖਾਦ ਮਿਲੂਗਾ ਕਿੱਥੋਂ ਅਸੀਂ ਸੁਸਾਇਟੀ ਦੇ ਪੈਸੇ ਭਰਾਂਗੇ ਕਦ ਕਣਕ ਬੀਜਾਂਗੇ ਅਸੀਂ ਸਰਕਾਰ ਤੋਂ ਮੰਗ ਇਹ ਕਰਦੇ ਹਾਂ ਵੀ ਜੇ ਕਿਸਾਨ ਨੂੰ ਬਚਾਉਣਾ ਹੈ ਤਾਂ ਇਹਦਾ ਮੌਚਰ ਆ ਜਿਹੜਾ ਉਹ ਘੱਟੋ ਘੱਟ 20 ਕਰਿਆ ਜਾਵੇ ਜੇ 20 ਤੋਂ ਉੱਪਰ ਵਾਲੀ ਇਹ ਜੀਰੀ ਖਰੀਦਣਗੇ ਤਾਂ ਕਿਸਾਨ ਦਾ ਝੋਨਾ ਵਿਕੂਗਾ ਨਹੀਂ ਝੋਨਾ ਨਹੀਂ ਵਿਕਣਾ ਆਉਣ ਵਾਲੇ ਦਿਨਾਂ ਵਿੱਚ ਕਿਸਾਨਾਂ ਨੂੰ ਮਰਨ ਵਰਤਾਂ 'ਤੇ ਬੈਠਣਾ ਪਊ ਸੜਕਾਂ ਰੋਕਣੀਆਂ ਪੈਣਗੀਆਂ ਸਰਕਾਰ ਹੁਣੇ ਖਿਆਲ ਕਰੇ ਜਿਹੜਾ ਝੋਨਾ ਜੇ ਵੱਢਣ ਨੂੰ ਖੜਾ ਉਹਦਾ ਮੌਚਰ 20 ਕਰਿਆ ਜਾਵੇ ਨਹੀਂ ਝੋਨਾ ਨਹੀਂ ਵਿਕਣਾ ਝੋਨਾ ਨਹੀਂ ਤੁਸੀਂ ਦੱਸੋ ਜੀ ਤੁਹਾਨੂੰ ਕੀ ਦਿੱਕਤ ਆ ਰਹੀ ਹੋ ਰਿਹਾ ਮੰਡੀ ਦੇ ਵਿੱਚ ਹੋ ਰਿਹਾ ਕੰਮ ਸਹੀ ਕਿ ਨਹੀਂ ਹੋ ਰਿਹਾ ਉਹ ਬਾਈ ਮੈਨੂੰ ਤਾਂ ਬਹੁਤੀਆਂ ਗੱਲਾਂ ਨਹੀਂ ਆਉਂਦੀਆਂ ਪਰ ਜਿਹੜੇ ਮਾਰਕੀਟ ਵਾਲੇ ਅਫਸਰ ਆ ਗੌਰਮੈਂਟ ਦੇ ਹਰ ਆੜਤੀ ਇੱਕ ਭੁਗਤੀ ਹੈ ਇਹਨਾਂ ਦੀ ਬਸ ਹੋਰ ਜ਼ਿਆਦਾ ਗੱਲਾਂ ਨਹੀਂ ਮੈਨੂੰ ਆਉਂਦੀਆਂ ਲੁੱਟ ਕਰ ਰਿਹਾ ਕਿਸਾਨਾਂ ਦੀ ਲੁੱਟੇ ਜਦ ਉਹਨਾਂ ਪਾਸ ਜਾਊਂਗੇ ਉਹਨਾਂ ਨੇ ਪੁੱਛਣਾ ਹੀ ਨਹੀਂ ਜਦ ਉਹਨਾਂ ਪਾਸ ਹੀ ਜਾਊਂਗੇ ਨਾ ਉਹ ਕਹਿੰਦੇ ਨੇ ਅਸੀਂ ਤਾਂ ਅਸੀਂ ਕਿਆ ਕਰੀਏ ਕੈਪਟਨ ਸਾਹਿਬ ਤਾਂ ਕਹਿੰਦੇ ਮੈਂ ਕਿਹਾ ਵੀ ਟਾਈਮ 'ਤੇ ਫਸਲ ਚੱਕੋ ਟਾਈਮ 'ਤੇ ਅਦਾਇਗੀ ਕਰੋ ਉਹ ਫਿਰ ਫੋਨਾਂ 'ਚ ਦੱਸੇ ਉਹਨਾਂ ਪਰ ਦੱਸੀ ਜਾਂਦੇ ਟੀਵੀਆਂ 'ਚ ਤੁਹਾਨੂੰ ਦੱਸੀ ਜਾਂਦੇ ਉਹ ਟਿੱਕੀ ਵਿੱਚ ਹੈ ਗੱਲਾਂ ਕਰੀ ਜਾਂਦੇ ਆ ਤੁਹਾਡੇ ਨਾਲ ਤੁਸੀਂ ਦੱਸੋ ਜੀ ਕੀ ਕੀ
ਲਾਗੂ ਨਹੀਂ ਹੁੰਦੀਆਂ। ਬਿਆਨ ਦੇ ਕੇ ਵਿਹਲੇ ਹੋ ਜਾਂਦੇ ਨੇ, ਉਹ ਤਾਂ ਬਿਆਨ ਦੇਈ ਜਾਂਦੇ ਗਾਹਾਂ, ਜਿਹੜੇ ਛੱਕਣੇ ਵਾਲੇ ਰੁਪਈਏ ਉਹ ਛੱਕੀ ਜਾਂਦੇ। ਸਾਨੂੰ ਪੁੱਛਦਾ ਹੋਇਆ ਸਿੱਧੀ ਗੱਲ ਅਸੀਂ ਤਾਂ ਠੀਕ ਨਹੀਂ, ਇਹਨਾਂ ਦਾ ਸਰਕਾਰਾਂ ਹੀ ਦੋਨੇ, ਉਹ ਕਹਿੰਦਾ ਇਹਦਾ ਕਸੂਰ ਆ, ਇਹਦਾ ਸਾਡੇ ਕਿਹੜੀ ਝਾਕ ਦੇਖਦੇ ਨਹੀਂ ਕੋਈ ਵੀ ਬੰਦਾ, ਕੋਈ ਨਹੀਂ ਆ ਕੇ ਹੈਂਜੀ, ਕੋਈ ਇੱਥੇ ਵੇਖਣ ਵਾਲਾ ਨਹੀਂ, ਨਾ ਨਾ ਕੋਈ ਨਹੀਂ, ਕੋਈ ਅਫਸਰ ਨਾ ਕੋਈ ਕੁਛ ਨਹੀਂ ਇੱਥੇ ਤਾਂ ਆਉਂਦਾ। ਉਹਨਾਂ ਤਾਂ ਉੱਧਰ ਲਾਂਘੇ ਦਾ ਪਿਆ ਵਾ ਕਰਤਾਰਪੁਰ ਲਾਂਘੇ ਦਾ, ਉਹ ਕਹਿੰਦਾ ਇਹਨਾਂ ਨੇ ਕਰਿਆ, ਉਹ ਕਹਿੰਦਾ ਇਹਨਾਂ ਨੇ ਕਰਿਆ, ਜੱਟ ਦੀ ਕੋਈ ਗੱਲੇ ਨਹੀਂ ਕਰਦਾ ਹੈ। ਰਾੜੀ ਨੂੰ ਨਾ ਜੀ 2 ਕਿੱਲੇ ਕਿਸੇ ਦੇ ਜੀਰੀ ਦੇ, ਕਿਸੇ ਦੇ 3 ਕਿੱਲੀਆਂ, ਕਿੰਨੀਆਂ ਕੁ ਜੀਰੀਆਂ ਹੈਂਜੀ, ਉਹਨੂੰ ਅੱਗ ਨਹੀਂ ਲਾਊਗਾ ਔਰ ਕਿੱਥੇ ਲਿਆਊਗਾ ਰੋਟਾਵੇਟਰ ਮਸ਼ੀਨਾਂ ਕਿੱਥੇ ਲਿਆਊਗਾ। ਹਾਂਜੀ, ਇੱਥੇ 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 ਫਸਲ ਕਿੱਦਾਂ ਹੀ ਚੱਕ ਰਹੇ ਆ ਟਾਈਮ 'ਤੇ ਜਾਂ ਕਿੱਦਾਂ ਕੀ ਕੰਮ ਚੱਲ? ਕੁਝ ਨਹੀਂ ਚੱਕ ਹੁੰਦੀ ਜੀ, ਬਹੁਤ 2-2 ਰਾਤਾਂ ਲੱਗ ਜਾਂਦੀਆਂ ਇੱਥੇ। ਅਤੇ ਕਾਟ ਕੂਟ ਕਿੰਨੀ ਕੱਟ ਰਹੇ ਆ? ਕਾਟ 'ਚ ਕਹਿੰਦੇ ਬਹੁਤ ਧੱਕਾ ਹੋ ਰਿਹਾ ਕਿਸਾਨ ਨਾਲ। ਕਾਟ ਤਾਂ 100 ਰੁਪਈਏ ਕੁਇੰਟਲ ਵੀ ਕੱਟ ਲੈਂਦੇ ਹਾਂ, 50 ਵੀ ਕੱਟ ਲੈਂਦੇ ਜੇ ਮੜ ਜੇ ਨਰਮ ਹੈ ਬਸ। ਕਿੰਨੇ ਕੁ ਦਿਨ ਫਸਲ ਨੂੰ ਖਰੀਦ ਵਿਕਰੀ 'ਚ ਕਿੰਨਾ ਕੁ ਦਿਨ ਕਿੰਨੇ ਕੁ ਦਿਨ ਬਹਿਣਾ ਪੈ ਰਿਹਾ ਤੁਹਾਨੂੰ? 2-3 ਦਿਨ ਤਾਂ ਲੱਗੇ ਜਾਂਦੇ। ਹਾਂਜੀ ਹਾਂ, ਬੋਚਰ ਨਹੀਂ ਆਉਂਦਾ ਹੈ, ਬੋਚਰ ਆਊਗਾ ਜੀ, 17 ਬੋਚਰ 17 ਤਾਂ ਬਹੁਤ ਸੁੱਕੀ ਜੀਰੀ ਦਾ ਆਉਂਦਾ ਜੀ। ਹਾਂ, ਸਹੀ ਬੋਚਰ ਆਉਂਦਾ, ਹੁਣ ਮਸ਼ੀਨਾਂ ਦਾ ਕਿਆ ਪਤਾ ਕਿਸੇ ਦੀ ਤਾਂ ਕਹੀ ਜੀ ਹੈ। ਕਿਆ ਲੱਗਦਾ ਤੁਹਾਨੂੰ ਕਿੰਨਾ ਮੋਇਸਚਰ ਘੱਟੋ ਘੱਟ ਕਿੰਨੀ ਰਿਆਤ ਹੋਣੀ ਚਾਹੀਦੀ ਹੈ? 20 ਤਾਂ ਚਾਹੀਦਾ ਘੱਟੋ ਘੱਟ, 20 ਚਾਹੀਦਾ। ਹਾਂ, 18-20। ਸਾਡੇ ਨਾਲ ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਤੁਸੀਂ ਦੱਸੋ ਜੀ ਕਿੱਦਾਂ ਪ੍ਰਬੰਧ ਹੋ ਰਿਹਾ ਮੰਡੀ ਦੇ ਵਿੱਚ, ਕਿਆ ਕਿਸਾਨ ਬਣਦਾ ਹੈ? ਇੱਕ ਤਾਂ ਜਿਹੜੀ ਪੇਮੈਂਟ ਮਿਲਣੀ ਆ ਉਹ ਨਹੀਂ ਕਹਿੰਦੇ ਵਿੱਚ ਪੈ ਰਹੀ ਇਹਨਾਂ ਦੇ ਖਾਤੇ ਆਵਾਂ, ਇੱਕ ਬਾਰਦਾਨਾ ਨਹੀਂ ਆ ਰਿਹਾ, ਇਹ 2 ਗੱਲਾਂ ਪਿੱਛੇ ਹੀ ਕੰਮ ਅੜਿਆ ਵਾ, ਇਹ ਬਹੁਤ ਜ਼ਰੂਰੀ। ਹਾਂ ਹਾਂਜੀ, ਅਦਾਇਗੀ ਨਹੀਂ ਹੋ ਰਹੀ, ਕਿਤੋਂ ਅਦਾਇਗੀ ਨਹੀਂ ਹੋ ਰਹੀ, ਪੈਸੇ ਵੀ ਨਹੀਂ ਮਿਲ ਰਹੇ, ਕਹਿੰਦੇ ਸਾਡੇ ਖਾਤੇ 'ਚ ਨਹੀਂ ਆਏ 8 ਦਿਨਾਂ ਦੇ। ਅਤੇ ਉਹ ਕੀ ਕਹਿ ਰਿਹਾ ਆੜਤੀ, ਇਹ ਕੀ ਕਹਿ ਰਿਹਾ, ਅਤੇ ਮਾਰਕੀਟ ਕਮੇਟੀ ਨਾਲ ਤੁਸੀਂ ਗੱਲ ਕੀਤੀ ਹੋਣੀ, ਉਹ ਕੀ ਕਹਿੰਦੇ ਆ ਕਿ ਕਿਉਂ ਨਹੀਂ ਆ ਰਹੇ? ਦੇਖੋ ਜੀ, ਮੈਂ ਮਾਰਕੀਟ ਕਮੇਟੀ ਵਾਲਿਆਂ ਨੂੰ ਤਾਂ ਨਹੀਂ ਮਿਲਿਆ, ਮੇਰੀ ਆਪਣੀ ਪੇਮੈਂਟ ਅੜੀ ਵੀ ਆ, ਉਹ ਕਹਿੰਦੇ ਵੀ ਆੜਤੀ ਨੂੰ ਕਹਿੰਦੇ ਵੀ ਪੈਸੇ ਦੇ, ਉਹ ਕਹਿੰਦਾ ਸਾਡੇ ਖਾਤੇ 'ਚ ਪੈ ਨਹੀਂ ਰਹੀ, ਉਹ ਕਿਸ ਕਿਉਂ ਨਹੀਂ ਪੈਂਦੀ ਗੱਲ ਕਿਹਾ। ਹਾ, ਇੱਕ ਬਾਰਦਾਨਾ ਅੜਿਆ ਵਾ, ਅੱਜ ਕਹਿੰਦੇ 2 ਵਜੇ ਆਊਗਾ, 2 ਵੀ ਹੁਣ ਵਜੇ ਗਏ, ਹੁਣ ਤੱਕ ਨਹੀਂ ਕੋਈ ਪਹੁੰਚਿਆ। ਕਿੰਨੇ ਦਿਨ ਹੋ ਗਏ ਤੁਹਾਡੀ ਫਸੇ ਨੂੰ? 20 ਤਰੀਕ ਦੀ ਹੈ। ਅੱਛਾ ਜੀ, ਹਾਂਜੀ, ਅਤੇ ਹੁਣ ਤੱਕ ਕੋਈ ਕਲੀਅਰੈਂਸ ਨਹੀਂ, ਤੁਹਾਨੂੰ ਕੁਝ ਨਹੀਂ ਪਤਾ ਕਿ ਕਦੋਂ ਆਊਗੀ? ਹਾਂਜੀ, ਕੋਈ ਪਤਾ ਨਹੀਂ ਹੈ। ਅਤੇ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਕਿਸਾਨ ਕੈਪਟਨ ਸਾਹਿਬ ਕਹਿ ਰਹੇ ਨੇ ਕਿ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ, ਪਰ ਇੱਥੇ ਕਿਸਾਨਾਂ ਨੂੰ ਇਹ ਨਹੀਂ ਪਤਾ ਕਿ ਸਾਡੀ ਫਸਲ ਖਰੀਦ ਲਈ ਗਈ, ਉਹ ਤੋਂ ਬਾਅਦ ਹੁਣ ਫਸਲ ਦੀ ਅਦਾਇਗੀ ਕਦੋਂ ਹੋਣੀ ਹੈ, ਨਾ ਮਾਰਕੀਟ ਕਮੇਟੀ ਵਾਲੇ ਦੱਸ ਰਿਹਾ, ਨਾ ਕੋਈ ਆੜਤੀ ਦੱਸ ਰਿਹਾ। ਹਾਂਜੀ, ਕੱਲ੍ਹ ਦੀ ਜੀਰੀ ਗਿਰੀ ਪਈ ਆ ਜੀ, ਉਸੇ ਤਰ੍ਹਾਂ ਬੈਠੇ ਹਾਂ ਅਸੀਂ, ਇਹ ਤਾਂ ਕੋਈ ਜਾਣਕਾਰੀ ਨਹੀਂ ਕਿ ਕਦੋਂ ਆਊਗੀ। ਹਾਂਜੀ, ਕੋਈ ਪਤਾ ਨਹੀਂ ਵੀ ਉਹ ਆੜਤੀ ਤਾਂ ਕਹੀ ਜਾਂਦਾ ਵੀ ਅੱਜ ਕਹਿੰਦੇ ਵੀ 2 ਵਜੇ ਆ ਜਾਣੀ ਹੈ, ਹੁਣ 2 ਵੀ ਵੱਜ ਗਏ, ਹੁਣ ਵੀ ਕੋਈ ਪਤਾ ਨਹੀਂ ਵੀ ਬਾਹਰ ਜਾਣਾ ਆਵੇ ਜਾਂ ਨਾ ਆਵੇ। ਤੁਸੀਂ ਰੋਜ਼ ਰੋਜ਼ ਗੇੜੇ ਮਾਰ ਰਹੇ ਹੋ? ਹਾਂਜੀ ਹਾਂਜੀ, ਅਤੇ ਪਿਛਲੇ ਸਾਡੀ ਜੀਰੀ ਵੀ ਹੇਠ ਉੱਪਰ ਹੋ ਸਕਦੀ ਹੈ, ਕਿਉਂ ਕਿਹੜਾ ਅਸੀਂ ਪੂਰਾ ਦੇਖਣਾ ਵੀ ਰਾਖੀ ਕਰਨੀ ਹੈ। ਤਾਂ ਤੁਸੀਂ ਹਾਲਾਤ ਦੇਖ ਸਕਦੇ ਹੋ ਜੀ, ਭਾਅ ਜੀ ਤੁਸੀਂ ਦੱਸੋ ਕੀ ਉਰੇ ਹੈ ਪ੍ਰਬੰਧ ਪ੍ਰਬੰਧ, ਕੀ ਹਾਲਾਤ ਠੀਕ ਹੈ? ਹੁਣ ਤਾਂ ਜੀ ਕੋਈ ਨਹੀਂ ਹੈ, ਦੇਖ ਲਈ ਤੁਹਾਡੇ ਸਾਹਮਣੇ ਸਭ ਦੀ ਜੀਰੀ ਪਈਆਂ ਜੀ, ਇੱਕਣੀ ਚੱਕ ਨਹੀਂ ਰਹੇ ਜੀ, ਇੱਕ ਕੱਟ ਬਹੁਤ ਲਾ ਰਹੇ ਜੀ ਆੜਤੀ ਵੀ, ਮੋਚਰ ਸਾਨੂੰ 20 ਚਾਹੀਦਾ, ਘੱਟ ਤੋਂ ਘੱਟ 20 ਪਾਸ ਕਰਾਓ ਸਰਕਾਰ ਨੂੰ। ਹਾਂਜੀ, ਤੁਸੀਂ ਦੱਸੋ ਜੀ, ਕੈਪਟਨ ਸਾਹਿਬ ਕਹਿੰਦੇ ਵੀ ਜੀ ਫਸਲ ਦੀ ਪੂਰੀ ਰਕਮ, ਕਿੰਨੇ ਕੁ ਕੈਪਟਨ ਸਾਹਿਬ ਆਪਣੀ ਗੱਲ 'ਤੇ ਖਰਾ ਉਤਰ ਰਹੇ? ਦੇਖੋ ਜੀ, ਪੇਮੈਂਟ ਤਾਂ ਹੋਏ ਨਹੀਂ ਰਹੀ, ਬੁਰਾ ਹਾਲ ਹੈ ਜੀ, ਨਾ ਚੁਕਾਈ ਹੋ ਰਹੀ ਆ, ਮੋਚਰ ਬਹੁਤ ਜ਼ਿਆਦਾ ਆ ਰਿਹਾ, ਬੁਰਾ ਹੀ ਹਾਲ ਹੈ ਜੀ ਸਾਰੇ ਪਾਸਿਓਂ। ਕਾਟ ਕੂਟ ਕੱਟ ਰਿਹਾ ਆੜਤੀ, ਮਸ਼ੀਨਾਂ ਦਾ ਕੀ ਚੱਕਰ ਹੈ? ਮਸ਼ੀਨ ਕੱਟ ਰਹੇ ਜੀ, ਕਾਟ ਕੱਢ ਜਿਹੜੀ ਇਹਨਾਂ ਦੀਆਂ ਮਸ਼ੀਨਾਂ ਜੀ, ਕੁਛ ਹੋਰ ਦੱਸਦੇ ਆ, ਜਿਹੜੀ ਕਮੇਟੀ ਵਾਲੀ ਮਸ਼ੀਨ ਕੁਛ ਹੋਰ ਦੱਸਦੀ ਹੈ ਜੀ, ਆਪਣੀ ਮਰਜ਼ੀ ਨਾਲ। ਇਹ ਕਹਿ ਦਿੰਦੇ ਆ ਜ਼ਿਮੀਂਦਾਰ ਨੂੰ ਤਾਂ ਪਤਾ ਹੀ ਨਹੀਂ ਹੈ ਵੀ ਤੁਹਾਨੂੰ ਵੀ ਕਿਸ ਤਰ੍ਹਾਂ ਕਿਆ ਕਰਨਾ, ਇਹ ਕਹਿੰਦੇ 26 ਆ ਗਿਆ ਜੀ, 27 ਆ ਗਿਆ ਜੀ। ਜ਼ਿਮੀਂਦਾਰ ਨੂੰ ਕੋਈ ਜਾਣਕਾਰੀ ਨਹੀਂ ਕਿ ਜਾਣਾ ਕਿਹਦੇ ਕੋਲ, ਕਿੰਨਾ ਗੱਲ ਕਰਨੀ ਨਹੀਂ, ਜਿਹੜਾ ਹੁਣ ਮਾੜਾ ਮੋਟਾ ਪੜ੍ਹਿਆ ਲਿਖਿਆ ਜੀ, ਉਹ ਤਾਂ ਮਾੜਾ ਮੋਟਾ ਜਿਹਨੂੰ ਪਤਾ ਉਹ ਤਾਂ ਕਰ ਲੈਂਦਾ ਜੀ, ਬਾਕੀ ਤਾਂ 90% ਤਾਂ ਮਾਤੜੇ ਹੁੰਦੇ ਆ ਜੀ, ਜਿਹਨਾਂ ਨੂੰ ਕੁਛ ਨਹੀਂ ਪਤਾ ਹੈਗਾ। ਹਾਂਜੀ ਹਾਂ, ਹਾਲਾਤ ਤੁਸੀਂ ਦੇਖੇ ਨੇ ਜੀ, ਜਾਨ ਛਡਾਉਣ ਵਾਸਤੇ ਅਗਲਾ ਕਹਿੰਦਾ ਵੀ ਕੱਟ ਲਓ, ਜਿਹੜਾ ਕੋਈ ਕੱਟਣਾ ਹੁਣ ਬਿਲਕੁਲ ਜੀ, ਹੁਣ ਪਿੱਛੇ ਡੰਗਰ ਵੀ ਭੁੱਖੇ ਆ ਜੀ, ਇੱਧਰ ਮੰਡੀ 'ਚ ਬੈਠਾ ਜੀ ਬੰਦਾ, ਰਾਤ ਨੂੰ ਫਿਰ ਦੇਖੂ ਆ ਜਿਹੜੇ ਲੇਬਰ ਹੈ ਇਹ ਵੀ ਹੇਠ ਉੱਪਰ ਕਰ ਲੈਂਦੀ ਆ, ਕਿਆ ਕਰੂਗਾ ਜੀ ਜ਼ਿਮੀਂਦਾਰ। ਹਾਲਾਤ ਤੁਸੀਂ ਦੇਖੇ ਨੇ ਜੀ, ਬਹੁਤ ਸਾਰੇ ਕਿਸਾਨਾਂ ਨਾਲ ਗੱਲ ਅਸੀਂ ਇੱਥੇ ਕਰੀ ਹੈ, ਸੋ ਗੱਲ ਜਿਹੜੀ ਹੈ ਮੁੜ ਘੜ ਕੇ ਉੱਥੇ ਹੀ ਆ ਜਾਂਦੀ ਹੈ, ਭਾਵੇਂ ਪਿਛਲੀ ਅਕਾਲੀ ਬੀਜੇਪੀ ਸਰਕਾਰ ਹੋਵੇ, ਮੌਜੂਦਾ ਕੈਪਟਨ ਸਰਕਾਰ ਹੋਵੇ, ਹਾਲਾਤ ਜਿਹੜੇ ਨੇ ਸਾਰੇ ਉਸੇ ਤਰੀਕੇ ਮੰਡੀਆਂ ਦੇ ਵਿੱਚ ਬਣੇ ਹੋਏ ਨੇ, ਕਾਟ ਕੱਟੀ ਜਾ ਰਹੀ ਹੈ, ਸਭ ਤੋਂ ਵੱਡਾ ਕਪੜਾ ਇੱਥੇ ਕਾਟ ਦੇ ਵਿੱਚ ਆ ਰਿਹਾ ਕਿ ਕਿਸਾਨ ਦੀ ਨਮੀ ਦੇ ਨਾਂ ਦੇ ਉੱਤੇ ਜਿਹੜਾ ਹੈ ਉਹ ਮੋਟੀ ਜਿਹੜੀ ਹੈ ਉਹਨਾਂ ਦੀ ਫਸਲ ਦੇ ਵਿੱਚੋਂ ਰਕਮ ਕੱਟੀ ਜਾ ਰਹੀ ਹੈ, ਜਿਸ ਦਾ ਕੋਈ ਕਿਸਾਨ ਨੂੰ ਸਮਝ ਨਹੀਂ ਕਿ ਆਖਰ ਉਹ ਉਸਦਾ ਜਿਹੜੀ ਘਾਟਾ ਉਸਨੂੰ ਪੈ ਰਿਹਾ ਉਸਦੀ ਪੂਰਤੀ ਕੌਣ ਕਰੇਗਾ। ਮੰਡੀਆਂ ਦੇ ਵਿੱਚ ਕੋਈ ਦੱਸਣ ਵਾਲਾ ਇੱਥੇ ਨਹੀਂ ਹੈ, ਮਾਰਕੀਟ ਕਮੇਟੀ ਦਾ ਆਪਣਾ ਤਰਕ ਹੈ, ਆੜਤੀਆਂ ਦਾ ਆਪਣਾ ਤਰਕ ਹੈ, ਮਸ਼ੀਨਾਂ ਵੱਖੋ ਵੱਖ ਨੇ,
किसी की अपनी नवी है दूजे की वख नवी है तो नाँ के उत्ते किसानों की काट हो रही है। सो एक गल साफ है कि किसान जिहड़ा है वह घाटे दे विच जा रहा है, खेतों के फसल बीजन तो लैके मंडी के लियाण तक तो उसनू वेचण तक हर पासे जिहड़ा है उसकी लुट की जा रही है। तो लुट जदों तक इसे तरीके जारी रहेगी किसानी जिहड़ी है वह फायदे का सौदा साबित होने वाली नहीं है, तो सरकार नू इस पासे गौर करनी चाहिए है। तो फिलहाल अज्ज दे पंजाब बोलदा चैनल ही, बहुत बहुत धन्यवाद।